ਸਾਡੇ ਉੱਥੇ ਲੱਗੀ ਹੁਣ ਥੋੜੀ ਜਿਹੀ ਬੰਦੀ ਰਹਿ ਗਿਆ ਬਿਜਲੀ ਦਾ ਕੱਟ ਲੱਗ ਗਿਆ ਜੀ ਪਾਕਿਸਤਾਨ ਨੂੰ ਬਿਜਲੀ ਦਿੱਤੀ ਆ ਆ ਪੈਰ ਚੱਕਣ ਆਉਂਦੇ ਆ ਆ ਆ ਜੀ ਅੱਗੇ ਤੇ ਮਾਲ ਵੇ ਹੋ ਮੱਝ ਦੇ ਦੁਆਬ ਦੇ ਨੇ ਸੋਹਣੇ ਗੱਭਰੂ ਪੰਜਾਬ ਦੇ ਉਹ ਤੇ ਮਾਲ ਵੇ ਹੋ ਮੱਝ ਦੇ ਸਾਰੇ ਨੂੰ ਪਿਆਰ ਭਾਈ ਸਤਿ ਸ਼੍ਰੀ ਅਕਾਲ ਜੀ ਨਵੇਂ ਵਲੌਗ ਤੁਹਾਡਾ ਬਹੁਤ ਬਹੁਤ ਸਵਾਗਤ ਆ ਇੱਕ ਨਵੀਂ ਸਟੇਟ ਤੇ ਵੜਨ ਲੱਗੇ ਆ ਡੈਲਾਵੇਅਰ ਤੇ ਉਸ ਤੋਂ ਬਾਅਦ ਨਿਊਯਾਰਕ ਨਿਊਯਾਰਕ ਦਾ ਵਲੌਗ ਆ ਆ ਸਟੇਟ ਤੋਂ ਬਾਅਦ ਹੀ ਨਿਊ ਜਰਸੀ ਵੜਨਾ ਆ उस तो बाद बनना न्यूयॉर्क से न्यूयॉर्क सिटी चले हाँ आओ तुम लैके चलते हैं न्यूयॉर्क अभी भी पहली बार जाना है तो जेडे तुम गए हुए यादा ताजिया करा देंगे नहीं तो फिर जेडे मेरे वागू पहली बार चले आनू भी दिखा देंगे सारा कुछ असी निकले जी फिलाडेल्फिया तो न्यूयॉर्क सिटी वाल चले तो तुम दिखाने लगे एक चीज़ कि इन्होंने हाईवे का कि कितना सैटिंग की हुई है आ बारह बारह लेन का हाईवे है जी सारा बारह लेन का हाईवे आ इधर जिहड़ियां तीन आ इधर कल्लियां गड्डियां जा सकदियां जिहड़ियां नाल दियां आ उधर गड्डी ट्रक ते बस ते सेम चीज़ हैगी परले बन्ने क्योंकि जे कल्लियां छे लेन होवे तीन इधर तीन उधर ट्रैफिक बहुत होना इत्थे तां उन्होंने ट्रैफिक नू बैलेंस करन ले ते रश ना लगे आ हिसाब दा कीता होया जी मतलब बारह लेन का हाईवे तुसीं देख सकदे हो फिलाडेल्फिया तों निकले आ ते इहनू न्यू जर्सी टर्न पाइक कह दिंदे आ जदों न्यूयॉर्क एंटर हो गए उदों मिलांगे उदों न्यूयॉर्क असीं की कुछ करते हैं तो तुहानूं उह दिखा देंगे दो दिन असीं उत्थे हां ते माड़ा मोटा सारा कुछ नहीं माड़ा मोटा तुहानूं फील ही तो होनी आ ते कोई जे असीं तुहानूं सारा कुछ दिखाता तुसीं न्यूयॉर्क ही ना आओ न्यूयॉर्क दा लॉस हो जाणा टूरिस्ट ते तां कि तुहानूं थोड़ा माड़ा मोटा तुहानूं बस पार्क लाउणा तुहाडे फायर तुसीं आपे आ गए इत्थे बाल लिओ बस पार्क लाउणा ही ते बाकी आ जाओ माहौल चाल पूरा ठीक पिछे थोड़ा वैदर फिर खराब हो गया सी अगे क्लीयर आ कपड़े ही थोड़ी लैके आए सानू पता नहीं साडे नाल इन्नी माड़ी हो जाणी सानू ठंड ही ठंड मिलनी है ओके भाई इत्थे रख पहुंच गए न्यूयॉर्क न्यूयॉर्क सिटी पहुंच गए महाराज गांधी गांधी टाइम स्क्वायर चलने माड़ा लोलो देख लीए फिर जावे 9/11 वाला मेमोरियल देख तो फिर उस तो बाद रात को टाइम स्क्वायर जो लाइटा शाइटा जग पाइं जगमा जगमा हो जाता बड़ा यार कंजस्टेड जहा लग रहा है इस टाइम अजे पहली बार आया न्यूयॉर्क महाराज चिकन खावे इतने रात ढिड पूरे खराब करके जावे बिरयानी काट अपना इंडियन ही इंडियन ही है देख लग गया इंडियन लग रही बाकी मफर मुफर लेने सारा कुछ मिलूगा ठंड बहुत है मैं इतने लाऊंगा सारा कुछ पिया की चाहिए आ जाओ आज ड्रेस ड्रुस सारे इतने ही अभी घूमेंगे यार हम भाई आ देख लो न्यूयॉर्क की सड़क साढ़े पैर उत्ते रख गए आया जी बस आ बस स्क्रीन का रौला होर मसला कोई नहीं है बस आ स्क्रीन का रौला है महाराज बस आ स्क्रीन वड्डियां लगियां आ बिजली का बिल इन्हां नूं चंगा पैंदा आ साढ़े उत्ते लगी हुण थोड़ी देर बंदी रह गई बिजली का कट लग गया जी पाकिस्तान ने बिजली दित्ती आ बस आया जी मेन मुद्दा बस आया बस जो तुसीं नहीं आए ये तो उही गल होगी जिहड़ा बंदा शिमले नहीं गया कहिंदा शिमले जाना शिमले जाना असीं शिमले पढ़े आ सानूं लगदा वी शिमला की आ बस आया जी हुण उत्थे आके फोटो जी खिचा लांगे इक पा लांगे है ना बाकी ठीक ठाक ही है जी महाराज ओकर रिपोर्ट आ पूरी महाराज कच कच डड़िया यार बल्ला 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 मैं कहिंदा पेंडू बंदा आउंदा कहिंदा यार कच कच जड़िया इत्थे है ना साडे वाले उत्थे अंदर भी टाइलां लई जांदे बाहर भी टाइलां लई जांदे आ जिहनां नूं पता उहनां नूं पता कच ही लई जांदे इतने कच तार आते क्योंकि इतने पत्थर नहीं लगता सौखा तोड़न कच उ सारे कच लाने लग गए पत्थर तो मुठते पे है चेक जी देख लो माड़ी गेम्स देख लो
ਇੱਥੇ ਅਜੇ ਜੀ ਬੰਦ ਕੀਤਾ ਹੋਇਆ ਪਰ ਇੱਥੇ ਨਾਂ ਲਿਖੇ ਹੋਏ ਆ ਜੋ ਜਹਾਜ਼ ਵੱਜਿਆ ਸੀ ਨਾ ਉਸ ਤੋਂ ਬਾਅਦ ਆਇਡੈਂਟੀਫਾਈ ਕਰਕੇ ਸਾਰੇ ਲੋਕਾਂ ਦੇ ਇੱਥੇ ਨਾਂ ਲਿਖੇ ਜਿਹੜੇ ਮਰ ਗਏ ਸੀਗੇ ਅਤੇ ਆਹ ਨਵੀਂ ਆ ਬਿਲਡਿੰਗ ਉੱਥੇ ਤੱਕ ਦੇਖ ਲਓ ਅਤੇ ਸਲਾਹ ਦੇਣਾ ਠੰਡ 'ਚ ਨਾ ਆਇਓ ਜੇ ਠੰਡ 'ਚ ਆਏ ਤਾਂ ਸਾਡੇ ਵਾਂਗੂ ਗਰਮ ਕੱਪੜੇ ਨਾ ਲੈ ਕੇ ਆਇਓ ਕਿਉਂਕਿ ਬੱਸ ਹੋ ਗਈ ਸਾਡੀ ਇਹਨੂੰ ਕਹਿੰਦੇ ਆ ਦ ਵੈਸਲ ਜੀ ਪਤਾ ਨਹੀਂ ਕੀ ਬਣਾਇਆ ਜੀ ਹਜੇ ਤਾਂ ਬੰਦ ਆ ਰਾਤ ਨੂੰ ਆ ਪਰ ਅੰਦਰ ਤੁਸੀਂ ਜਾ ਜੂ ਸਕਦੇ ਇਹਦੇ ਅੰਦਰ ਪਤਾ ਨਹੀਂ ਕੀ ਹਿਸਾਬ ਤਾ ਜੀ ਬਸ ਆਹੀ ਹੈ ਜੀ ਸ਼ਿਕਾਗੋ ਆ ਜੀ ਸ਼ਿਕਾਗੋ ਮੁੰਡਾ ਫੋਟੋ ਖਿੱਚਦਾ ਹੋਇਆ ਕਾਰਟੀਅਰ ਆਹ ਮੌਲ ਆ ਜੀ ਸਾਰੇ ਟੌਪ ਦੇ ਬ੍ਰਾਂਡੇ ਦੇ ਅੰਦਰ ਆ ਅਤੇ ਸ਼ੋਪਸ ਆ ਨਾਮ ਨਿਊਯਾਰਕ ਦੇ ਵਿੱਚ ਅਤੇ ਠੰਡ ਬਹੁਤ ਜ਼ਿਆਦਾ ਯਾਰ ਮੈਂ ਹਰ ਜਦੋਂ ਵੀ ਵੀਡੀਓ ਰਿਕਾਰਡ ਕਰਦਾ ਤੁਹਾਨੂੰ ਆਹੀ ਕੰਪਲੇਨ ਕਰੀ ਨਾ ਠੰਡ ਬਹੁਤ ਕੋਈ ਲੱਗ ਬਹੁਤ ਰਹੀ ਹੈ ਅਤੇ ਉਹ ਆਇਆ ਜੀ ਹੁਣ ਅਸੀਂ ਜਾਵਾਂਗੇ ਵਾਪਸ ਹੋਟਲ ਵੱਲ ਉੱਥੇ ਜਾ ਕੇ ਪੀਜ਼ਾ ਖਾਂਦੇ ਹਾਂ ਹੈ ਅਸੀਂ ਉਹ ਲੈ ਕੇ ਆਏ ਅੰਡਰਗਰਾਊਂਡ ਜਿਹੜੀ ਇਹਨੇ ਸੱਬੇ ਆ ਉਹ ਲੈ ਕੇ ਆਏ ਸੀ ਅਤੇ ਕੋਈ ਉਹੀ ਚੱਲਦੀ ਯਾਰ ਉਹਦੇ ਬਿਨਾਂ ਕਾਮਯਾਬ ਨਹੀਂ ਹੈਗਾ ਇੱਥੇ ਕੰਮ ਗੱਡੀ ਅਸੀਂ ਪਾਉਂਦੇ 20 ਮਿੰਟ ਔਰ ਟ੍ਰੇਨ ਪਾਈ 8 ਮਿੰਟ ਅਤੇ ਹੁਣ ਬਸ ਕਰਕੇ ਅਤੇ ਫਿਰ ਪੀਜ਼ਾ ਖਾ ਕੇ ਮੰਜੇ ਨੂੰ ਥੱਕੇ ਪਾ ਹੋਇਆ ਡਰਾਈਵ ਵੀ ਕੀਤੀ ਸੀ ਅੱਧੀ ਅਤੇ ਠੰਡ ਬਹੁਤ ਆ ਜਾਂਦੀ ਪਿੱਛੇ ਪਿੱਛੇ ਲੋਕ ਜੀ ਆਪਾਂ ਸ਼ੁਰੂ ਕਰਨ ਲੱਗੇ ਹਾਂ ਅੱਜ ਦਾ ਵਲੌਗ ਨਿਊਯਾਰਕ ਸੈਕਿੰਡ ਡੇ ਸਾਡਾ ਅਤੇ ਹਜੇ 9 ਵਜੇ ਆ ਜੀ ਤੁਹਾਨੂੰ ਨਾ ਤੁਹਾਡੀ ਬਿਜ਼ਨਸ ਲਾਈਫ ਦੀ ਦਿਖਾਵਾਂ ਵੀ ਕਿੱਦਾਂ ਫਾਸਟ ਪੇਸ ਚੱਲਦਾ ਇੱਥੇ ਸਾਰਾ ਕੰਮ ਕਿਸੇ ਕੋਈ ਟਾਈਮ ਨਹੀਂ ਹੈਗਾ ਪਰ ਮੈਨੂੰ ਲੱਗਦਾ ਅਸੀਂ ਦੋ ਜਣੇ ਵਿਹਲੇ ਹਾਂ ਅਤੇ ਕਿਸੇ ਕੋਈ ਟਾਈਮ ਨਹੀਂ ਹੈਗਾ ਇੱਥੇ ਗੱਲਬਾਤ ਕਰਨ ਦਾ ਵੀ ਸਾਰੇ ਡੇ ਉੱਤੇ ਆਪਣੇ ਕੰਮੋਕਾਰੀ ਚੱਲੇ ਆ ਤੁਰੀ ਫਿਰਦੇ ਆ ਚੂਹਾ ਅਤੇ ਆਪਾਂ ਚੱਲੇ ਹਾਂ ਐਕਸਰਸਾਈਜ਼ ਕਰਨ ਸੈਂਟਰਲ ਪਾਰਕ ਜੋ ਕਿ ਹੈਗਾ 15 ਮਿੰਟ ਦੂਰ ਉੱਧਰ ਚੱਲੇ ਹਾਂ ਅਤੇ ਤੁਹਾਨੂੰ ਥੋੜ੍ਹੀ ਇੱਥੇ ਰਨਿੰਗ ਲਾਉਣ ਔਰ ਗਰਮ ਹੋ ਗਿਆ ਅੱਜ ਮਾਹੌਲ ਪੂਰਾ ਠੀਕ ਹੈ ਅੱਜ ਮੈਂ ਜੈਕਟ ਜੂਕਟ ਪੂਰੀ ਕੱਸ ਕੇ ਪਾਈ ਆ ਠੰਡ ਆਰ ਪਾਰ ਨਹੀਂ ਹੋਣ ਦੇਣੀ ਅਤੇ ਤੁਹਾਨੂੰ ਥੋੜ੍ਹਾ ਬਹੁਤਾ ਮਾਹੌਲ ਚੱਲ ਦਿਖਾਵਾਂਗੇ ਕਿਉਂਕਿ 9 ਵਜੇ ਲੱਗੇ ਅੱਜ ਹੈਗਾ ਵੀ ਟਿਊਜ਼ਡੇ ਆ ਸਾਰੇ ਕੰਮਾਂ ਕਰਨ ਵਾਲੇ ਆ ਅਤੇ ਆਜੋ ਫਿਰ ਦੇਖਦੇ ਕੀ ਬਣਦਾ ਹੁਣ ਐਕਸਰਸਾਈਜ਼ ਕਰਕੇ ਦਿਖਾਉਂਦੇ ਹਾਂ ਅਸੀਂ ਜਿਹੜੀ ਬਹੁਤ ਬੋਡੀ ਐਕਸਰਸਾਈਜ਼ ਕਰਦੇ ਹੁੰਦੇ ਸੀ ਰੈਡੀ 1 2 3 ਗੋ 1 2 3 ਸੈਂਟਰ ਪਾਰਕ ਤੋਂ ਬਾਅਦ ਜਾਵਾਂਗੇ ਹਾਂਜੀ ਉਹ ਬੀਬੀ ਜਿਹੜੀ ਟੌਰਚ ਲੈ ਖੜੀ ਹੈ ਜੀ ਉਹ ਵਿਚਾਰੀ ਉਹ ਇਕੱਲੀ ਖੜਾਈ ਹੋਈ ਮੈਂ ਦਰਸ਼ਨ ਦੇ ਆਈਏ ਉਹਨੂੰ ਵੀ ਆਪਾਂ ਅਤੇ ਉਹਨੂੰ ਫੈਰੀ ਜਾਂਦੀ ਹੈ ਜੀ ਫੈਰੀ ਲੈ ਕੇ ਜਾਵਾਂਗੇ ਅਤੇ ਕਿੰਨੇ 12 ਵਜੇ 10 ਵਜੇ 12 ਵਜੇ ਟਿਕਟ 12 ਵਜੇ ਟਿਕਟ 11 ਵਜੇ ਉੱਥੇ ਵਾਸ਼ਰੂਮ 11 ਵਜੇ ਆ ਅਤੇ ਉਹੀ ਸਬਵੇ ਅੰਡਰਗਰਾਊਂਡ ਵਾਲਾ ਕੰਮ ਕਰਾਂਗੇ ਉਹੀ ਕਾਮਯਾਬ ਹੈ ਜੀ ਇੱਥੇ ਅਤੇ ਬਾਕੀ ਰਿਪੋਰਟ ਚੱਲ ਠੀਕ ਆ ਮਾਹੌਲ ਠੀਕ ਆ ਜੇ ਮੇਰੇ ਘਰ ਦੇਖਦੇ ਮੈਂ ਠੀਕ ਹਾਂ ਜੀ ਅਤੇ ਘਰ ਦੇਖਦੇ ਇਹ ਵੀ ਠੀਕ ਆ ਸਾਰੇ ਓਕੇ ਰਿਪੋਰਟ ਹੈ ਜੀ ਅਤੇ ਨਿਊਯਾਰਕ ਵੀ ਠੀਕ ਆ ਅਤੇ ਬਾਕੀ ਆਜੋ ਕੁਛ ਵਧੀਆ ਕੁਛ ਡਿਫਰੈਂਟ ਜਿਹਾ ਹੋਊਗਾ ਤੁਹਾਨੂੰ ਦਿਖਾ ਦਾਂਗੇ ਰਾਹ 'ਚ ਨਹੀਂ ਤਾਂ ਵਾਕ ਤਾਂ ਅਸੀਂ ਕਰ ਹੀ ਰਹੇ ਹਾਂ ਮੋਰਨਿੰਗ ਵਾਕ ਹੈ ਨਾ ਸਿਹਤ ਬਹੁਤ ਇੰਪੋਰਟੈਂਟ ਹੈ ਗਾਇਸ ਨਸ਼ੇ ਪੱਤੇ ਤੋਂ ਬਚੋ ਬੀਅਰ ਘੱਟ ਪੀਓ ਅਤੇ ਪਾਣੀ ਜ਼ਿਆਦਾ ਪੀਓ ਮੇਰਾ ਆਹ ਦੇਖੋ ਮੈਂ ਆਹ ਮੁੰਡਾ ਪਾਣੀ ਨਾਲ ਕਰੀ ਕਰਦਾ ਆਜੋ ਸਟੈਚੂ ਆਫ ਲਿਬਰਟੀ ਦਿਖਾਉਂਦੇ ਤੁਹਾਨੂੰ ਜੀ ਲਾਈ ਜਾਂਦਾ ਜੋ ਕਿ ਚੈੱਕ ਕਰਾ ਕੇ ਹਮੇ ਤੋ ਆਪਣੋ ਨੇ ਲੂਟਾ ਗਹਿਰੋ ਮੇ ਕਹਾ ਦਮ ਥਾ ਹਮਾਰੀ ਵੈਸਲ ਵਹਾਂ ਡੁੱਬੀ ਜਹਾਂ ਪਾਣੀ ਕਮ ਥਾ ਅਤੇ ਜਿਹੜਾ ਪੰਜਾਬੀ ਜਵਾਬ ਦੇਵੇ ਜਿੱਥੇ ਪਾਣੀ ਘੱਟ ਰਹੀ ਅਤੇ ਕਰਨ ਕੀ ਗਿਆ ਸੀ ਪਹਿਲਾਂ ਦੱਸ ਪਹਿਲਾਂ ਪੁੱਛੇ ਜਿੱਥੇ ਪਾਣੀ ਘੱਟ ਰਹੀ ਅਤੇ ਕਰਨ ਕੀ ਗਿਆ ਸੀ ਪਹਿਲਾਂ ਮੈਨੂੰ ਆਹ ਦੱਸ ਫਿਰ ਤੁਹਾਨੂੰ ਦੱਸਾਂਗੇ ਲੋਈ ਤੁਹਾਨੂੰ ਆਉਣ ਨਾ ਲਿਬਰਟੀ ਦੀ ਰਿਪੋਰਟ ਦਿੰਦੇ ਹਾਂ ਕੀ ਹਿਸਾਬ ਦਾ ਕੀ ਹੈ ਇਹਨਾਂ ਦਾ ਇੱਥੋਂ ਇੱਕ ਚੀਜ਼ ਤਾਂ ਦੇਖ ਲਈ ਵੀ ਰੰਗ ਹੋਣ ਵਾਲਾ ਜੀ ਮਾਤਾ ਰਾਣੀ ਦੀ ਬੈਕ ਸਾਈਡ ਅਤੇ ਆਹ ਝੰਡਾ ਅਤੇ ਉਹ ਪਿੱਛੇ ਮੈਨਹਟਨ ਇੱਧਰ ਉੱਧਰ ਬਰੁਕਲਿਨ ਅਤੇ ਖੁੱਲ੍ਹੇ ਦਰਸ਼ਨ ਦਿਦਾਰ ਆ ਜੀ ਉੱਤਰ ਜੋ ਫਿਰ ਘੁੰਮ ਫਿਰ ਲਓ ਸ਼ਾਇਦ ਉੱਤੇ ਵੀ ਜਾ ਸਕਦੇ ਹਾਂ ਅਤੇ ਫਿਰ ਪਿੱਛੋਂ ਦੇਖ ਲਓ ਅੱਗੇ ਦਿਖਾਉਂਦੇ ਹਾਂ
ਸਾਰੇ ਜਜਾਰੇ ਲੈਂਦੇ ਹੋਏ ਠੰਡ 'ਚ ਵੀ ਕਿਦਾਂ ਪੈਕ ਹੋ ਗਿਆ ਆਇਆ ਮੈਂ ਸਾਰੇ ਪੈਕ ਹੋ ਗਏ ਮੈਂ ਤਾਂ ਮੈਂ ਫੋਟੋ ਚਾਹੀ ਅਜੇ ਸਨੈਪਚੈਟ ਤੇ ਕਹਿੰਦਾ ਮਸਲ ਆ ਮੈਂ ਮਹਿਫਲ ਨਹੀਂ ਲੱਥੂ ਜਿੰਨਾ ਜਿੰਨਾ ਟੈਚੀ ਸਮਾਨ ਸੀ ਅੱਜ ਸਾਰਾ ਪਾ ਲਿਆ ਅੱਜ ਨਹੀਂ ਤੁਸੀਂ ਦੇਖ ਦਿਓ ਅਸੀਂ ਤਾਂ ਵਲੋਗ ਬਣਾਉਣਾ ਤੁਸੀਂ ਨਾ ਵੀ ਦੇਖੋ ਤਾਂ ਵੀ ਵਲੋਗ ਬਣੂਗਾ ਤਾਂ ਮੈਂ ਪਾਊਂਗਾ ਤੁਸੀਂ ਨਾ ਦੇਖ ਕੇ ਭਾਵੇਂ ਭਰਾ ਅਸੀਂ ਤਾਂ ਆਪਣੇ ਸ਼ੌਕ ਨੂੰ ਪਾਉਂਦੇ ਹਾਂ ਆਪਣੇ ਸ਼ੌਕ ਨੇ ਪੈਰ ਚੱਕਿਆ ਹੋਇਆ ਪਿੱਛੇ ਪੈਰ ਚੱਕੇ ਹਾਂ ਮੈਂ ਜੀ ਉਹ ਪਿੱਛੇ ਲੱਗੀ ਅੱਡੀਆਂ ਦੇਖ ਸਕਦੇ ਹਾਂ ਭੱਜਣ ਲੱਗੀ ਪਿੱਛੇ ਤੁਹਾਨੂੰ ਤਾਂ ਜ਼ੂਮ ਇਨ ਕਰਕੇ ਦਿਖਾਊਂਗਾ ਅੱਡੀਆਂ ਥੋੜ੍ਹੀ ਖੁਸ਼ਕੀ ਲੱਗ ਰਹੀ ਆ ਅਤੇ ਉਹ ਕਿਹੜੀ ਕਿਹੜੀ ਬਾਂਹ ਮੁੰਦੀ ਸੀ ਫਟੀ ਏੜੀਆਂ ਫਟੀ ਏੜੀਆਂ ਇਹਨੂੰ ਲੈ ਕੇ ਦੇਣੀ ਪੈਣੀ ਉਹ ਕੀ ਐਡ ਹੁੰਦੀ ਹੁੰਦੀ ਸਾਡੇ ਉਹ ਤਾਂ ਸੋਹਣਾ ਲੱਗ ਰਿਹਾ ਤੂੰ ਪਿੱਛੇ ਉੱਥੇ ਬੱਦਲ ਅਤੇ ਉਹ ਓਕਰ ਭੋਡੇ ਪੂਰੀ ਬਾਈ ਜੀ ਆਇਆ ਜੀ ਅੱਗੇ ਦੇਖਦੇ ਹਾਂ ਉੱਥੇ ਤੱਕ ਜਾ ਸਕਦੇ ਕਿ ਨਹੀਂ ਇੰਤਜ਼ਾਰ ਕਰਾਂਗੇ ਸੰਗਤਾਂ ਪੂਰੀਆਂ ਖੁਸ਼ ਹੁੰਦੀਆਂ ਹੋਈਆਂ ਫੋਟੋਆਂ ਲੈਂਦੀਆਂ ਹੋਈਆਂ ਅਤੇ ਨਿਆਣੇ ਕਹਿੰਦੇ ਟੋਪੀ ਨਹੀਂ ਹੋਣੀ ਹੈ ਦੇਖ ਲਓ ਜੀ ਆਖਰੀ ਵਾਰੀ ਹੁਣ ਨਹੀਂ ਦਿਖਾਉਣੀ ਉਸ ਤੋਂ ਬਾਅਦ ਮੈਂ ਹਾਂ ਅੰਦਰੋਂ ਆਇਆ ਜੀ ਅਤੇ ਜੋ ਤੇਜ਼ ਹਵਾ ਚੱਲਦੀ ਆ 3 ਇੰਚ ਹਿਲਦੀ ਹੈ ਬਿਲਡਿੰਗ ਇੱਧਰ ਉੱਧਰ ਹੋ ਜਾਂਦਾ ਕੰਮ ਅੰਦਰੋਂ ਆ ਜੀ ਗਾਰਡ ਖਾਲੀ ਅੰਦਰੋਂ ਖਾਲੀ ਹੈ ਜੀ ਮਹਾਰਾਜ ਜਿਹੜਾ ਸਟੈਚੂ ਆ ਨਾ ਆਹ ਪੇਚਾਂ 'ਤੇ ਖੜ੍ਹਾ ਆ ਹਾਂ ਫੈਕਟ ਪੜ੍ਹ ਲਓ Take a look above you, the bolts you see help to hold the statue onto the pedestal. ਮਾਰੇ ਏਅਰਪੋਰਟ 'ਤੇ ਹਾਂ ਅਤੇ ਨਿਊਯਾਰਕ ਦਾ ਵਲੋਗ ਇੰਨਾ ਹੀ ਹੁਣ ਚੱਲੇ ਹਾਂ ਕਰੇਬੀਅਨ ਆਈਲੈਂਡ ਤੁਹਾਨੂੰ ਉੱਥੇ ਦਿਖਾਵਾਂਗੇ ਆਈਲੈਂਡ ਦੇ ਕੀ ਹਿਸਾਬ ਕਿਤਾਬ ਆ ਅਤੇ ਕਮਰੇ ਚੜ੍ਹ ਗਿਆ ਜੀ ਟਰਮੀਨਲ 7 ਸੀ ਉਹਦੀ ਮੇਰੀ ਟਰਮੀਨਲ 8 'ਤੇ ਸੀਗੀ ਉਹਦੀ ਹੈਗੀ 9 ਵਜੇ ਮੇਰੀ ਹੈਗੀ 8 ਵਜੇ ਫਲਾਈਟ ਅਤੇ ਆ ਜਾਓ ਫਿਰ ਜੇ ਵਧੀਆ ਲੱਗਾ ਤਾਂ ਲਾਈਕ ਕਰਿਓ ਆਹ ਵਲੋਗ 'ਚ ਨਿਊਯਾਰਕ ਵਾਲੇ ਵਲੋਗ 'ਚ ਜੀ ਇੰਨਾ ਹੀ ਹੁਣ ਤੁਹਾਨੂੰ ਮਿਲਦਾ ਕਰੇਬੀਅਨ ਓਕੇ ਜੀ ਚੰਗਾ ਬਾਏ ਬਾਏ